ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੂੰ ਅਮੈਰੀਕਾ ਦੇ ਇੱਕ ਡਾਕਟਰ ਨੇ ਅੱਜ ਤੋਂ 80-90 ਸਾਲ ਪਹਿਲਾਂ ਚਿੱਠੀ ਪਾ ਕੇ ਪੁੱਛਿਆ ਸੀ। ਉਹ ਚਿੱਠੀਆਂ ਭਾਈ ਸਾਹਿਬ ਦੀਆਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚੋਂ ਛਪੀਆਂ ਹੋਈਆਂ ਵੀ ਮਿਲ ਜਾਂਦੀਆਂ। ਉਹਦੇ ਵਿੱਚ ਚਿੱਠੀ ਦੇ ਵਿੱਚ ਉਹਨੇ ਪੁੱਛਿਆ ਸੀ ਕਿ ਭਾਈ ਸਾਹਿਬ ਜੀ, ਤੁਸੀਂ ਵੀ ਕਹਿੰਦੇ ਹੋ ਸਾਰੀ ਗੁਰਬਾਣੀ ਕਹਿੰਦੀ ਹੈ ਵੀ ਨਾਮ ਜਪੋ, ਸਿਮਰਨ ਕਰੋ। ਅਸੀਂ ਕੰਮ ਕਾਰ ਵਾਲੇ ਬੰਦੇ ਹਾਂ, ਬਾਹਰਲੇ ਮੁਲਕਾਂ 'ਚ ਬੈਠੇ ਹਾਂ, ਇੱਥੇ ਸਾਡੇ ਕੋਲ ਇੰਨਾ ਟਾਈਮ ਨਹੀਂ ਵੀ ਅਸੀਂ ਬਹਿ ਕੇ ਨਾਮ ਜਪ ਸਕੀਏ, ਸਮੇਂ ਦੀ ਘਾਟ ਹੈ, ਨਾਮ ਕਿਵੇਂ ਜਪੀਏ। ਭਾਈ ਸਾਹਿਬ ਨੇ ਉਹਦਾ ਜਵਾਬ ਲਿਖਿਆ ਸੀ। ਉਸ ਜਿਹੜੇ ਅਭਿਆਸੀ ਹਨ, ਅਭਿਆਸ ਕਰਨਾ ਚਾਹੁੰਦੇ ਨੇ, ਉਹਨਾਂ ਦੇ ਕੰਮ ਆ ਸਕਦਾ। ਭਾਈ ਸਾਹਿਬ ਨੇ ਲਿਖਿਆ ਵੀ ਡਾਕਟਰ ਸਾਹਿਬ, ਤੁਸੀਂ ਪੁੱਛਦੇ ਹੋ ਵੀ ਨਾਮ ਕਦੋਂ ਜਪੀਏ। ਉਹ ਕਹਿੰਦੇ ਵੈਸੇ ਤਾਂ ਸਾਰਾ ਜੀਵਨ ਮਿਲਿਆ ਹੀ ਨਾਮ ਜਪਣ ਵਾਸਤੇ, ਪਰਮੇਸ਼ੁਰ ਦੀ ਬੰਦਗੀ ਕਰਨ ਵਾਸਤੇ। ਇਹ ਸੋਚ ਕੇ ਪਹਿਲਾਂ ਆਪਾਂ ਨੂੰ ਇਸ ਪਾਸੇ ਕਮਰ ਕਸਾ ਕਰਨਾ ਚਾਹੀਦਾ। ਫਿਰ ਸਮੇਂ ਦੀ ਗੱਲ ਆਉਂਦੀ ਹੈ ਤਾਂ ਸਮਾਂ ਜਦੋਂ ਅਸੀਂ ਕਿਸੇ ਮਰੀਜ਼ ਨੂੰ ਦੇਖਣ ਜਾਂਦੇ ਹੋ, ਆਪਣੀ ਕਾਰ ਜਾਂ ਗੱਡੀ 'ਚ ਜਾਂਦੇ ਹੋ, 10 ਮਿੰਟ 20 ਮਿੰਟ ਅੱਧਾ ਘੰਟਾ ਤੁਹਾਨੂੰ ਰਸਤੇ 'ਚ ਲੱਗਦਾ ਹੈ, ਜਾਂਦਿਆਂ ਹੋਇਆਂ ਤੁਸੀਂ ਵਾਹਿਗੁਰੂ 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 ਜਪਣਾ ਸ਼ੁਰੂ ਕਰਦੇ ਹੋ, ਅੱਧਾ ਘੰਟਾ ਤੁਹਾਨੂੰ ਮਿਲ ਗਿਆ, 15 ਮਿੰਟ ਮਿਲ ਗਏ, ਜੋ ਕਿ 900 ਲਾਭ। ਉੱਥੋਂ ਮਰੀਜ਼ ਨੂੰ ਦੇਖ ਕੇ ਵਾਪਸ ਆਉਂਦੇ ਹੋ, ਰਸਤੇ 'ਚ ਫਿਰ ਵਾਹਿਗੁਰੂ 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 ਜਪੋ। ਇਸ ਤਰ੍ਹਾਂ ਜਪਿਆ ਜਾਂਦਾ ਸਾਧ ਸੰਗਤ ਜੀ, ਵੀ ਜਿਵੇਂ ਕਿਸੇ ਬੰਦੇ ਕੰਜੂਸ ਬੰਦੇ ਨੂੰ, ਕਿਰਪਨ ਬੰਦੇ ਨੂੰ ਲਾਲਚ ਪੈ ਜਾਵੇ ਵੀ ਮੈਂ ਪੈਸੇ ਜੋੜਨੇ, ਮੈਂ ਬੱਚਤ ਕਰਨੀ ਹੈ, ਸੇਵਿੰਗ ਕਰਨੀ ਹੈ। ਉਹ ਜਿੰਨੇ ਪੈਸੇ ਆਉਂਦੇ ਨਾ, ਉਹ ਜੋੜੀ ਜਾਂਦਾ, ਜਮ੍ਹਾਂ ਕਰਾਈ ਜਾਂਦਾ ਬੈਂਕ ਵਿੱਚ, ਹੋਰ ਕਰ ਲਈਏ, ਹੋਰ ਕਰ ਲਈਏ, ਹੋਰ ਕਰ ਲਈਏ। ਗੁਰਬਾਣੀ ਵਿੱਚ ਇਹ ਪੰਗਤੀ ਇੱਦਾਂ ਹੋਈ ਹੈ, ਧਨ ਮੰਤਾ ਇਹੀ ਕਹੈ ਅਵਰੀ ਧਨ ਕੋ ਜਾਉਂ। ਪੈਸੇ ਵਾਲਾ ਇਹੀ ਕਹਿੰਦਾ ਵੀ ਮੈਂ ਦੂਜੇ ਦਾ ਪੈਸਾ, ਉਹ ਹੋਰ ਪੈਸਾ ਲੈ ਗਿਆ, ਹੋਰ ਕਮਾਈ ਕਰਾਂ। ਇੱਕ ਬੰਦਾ 1000 ਕਮਾ ਰਿਹਾ, ਉਹ ਕਹਿੰਦਾ ਥੋੜ੍ਹਾ ਹੋਰ ਕਰ ਲਈਏ ਕੁਝ, 1 ਲੱਖ ਤਾਂ ਹੋ ਜਾਵੇ। ਜੇ 1 ਲੱਖ ਹੋ ਗਿਆ, ਕਹਿੰਦਾ ਹੋਰ ਕਰੀਏ ਕੁਝ, 1 ਕਰੋੜਪਤੀ ਤਾਂ ਬਣੀਏ। ਇਸੇ ਤਰ੍ਹਾਂ ਨਾਮ ਦੇ ਜਿਹੜੇ ਅਭਿਆਸੀ ਨੇ, ਨਾਮ ਜਪਣ ਦੇ ਜਿਹੜੇ ਇੱਛੁਕ ਨੇ, ਜਗਿਆਸੂ ਨੇ, ਉਹ ਕਹਿੰਦੇ ਅਸੀਂ ਹੋਰ ਜਪੀਏ, ਹੋਰ ਜਪੀਏ। ਹਰ ਧਨ ਸੰਚੋ, ਹਰ ਧਨ ਬਣਜੋ, ਜਿਸ ਲਾਗਤ ਹੈ ਨਹੀਂ ਚੋਰ। ਗੁਰੂ ਮਹਾਰਾਜ ਆ ਬਾਣੀ 'ਚ ਫੁਰਮਾਉਂਦੇ ਹਨ ਵੀ ਹਰੀ ਨਾਮ ਧਨ ਇਕੱਠਾ ਕਰੋ, ਹਰੀ ਨਾਮ ਧਨ ਬਣਜੋ, ਹਰੀ ਨਾਮ ਧਨ ਜੋੜੋ, ਕਿਉਂਕਿ ਇਸ ਨੂੰ ਚੋਰ ਨਹੀਂ ਲੱਗਦੇ। ਬਾਕੀ ਜਿਹੜਾ ਮਾਇਆ ਰੂਪੀ ਧਨ ਸਾਡੇ ਕੋਲ ਹੈ, ਸਾਰਿਆਂ ਕੋਲ ਹੀ ਪੈਸਾ ਤਾਂ ਹੈ, ਜਿੰਨਾ ਸਾਡੇ ਕੋਲ ਪੈਸਾ ਹੈ ਓਨੀ ਸਾਡੇ ਕੋਲ ਚਿੰਤਾ ਹੈ, ਓਨੀ ਸਾਨੂੰ ਟੈਨਸ਼ਨ ਵੀ ਹੈ। ਸਭ ਤੋਂ ਜ਼ਿਆਦਾ ਟੈਨਸ਼ਨ ਪੈਸੇ ਵਾਲੇ ਨੂੰ ਹੀ ਹੁੰਦੀ ਹੈ। ਵਿਦਵਾਨਾਂ ਨੇ ਲਿਖਿਆ, ਧਨ ਕੇ ਭਾਗੀ 4 ਹੈ, ਪੈਸੇ ਦੇ 4 ਹਿੱਸੇਦਾਰ ਹੁੰਦੇ ਨੇ। ਕਿਸੇ ਕੋਲ ਵੀ ਪੈਸਾ ਹੈ, ਉਹਦੇ ਉਹ ਇਕੱਲਾ ਮਾਲਕ ਨਹੀਂ ਹੈ। ਉਹ ਇਹ ਨਾ ਸਮਝੇ ਕਿ ਇਸ ਪ੍ਰੋਪਰਟੀ ਦਾ, ਇਸ ਪੈਸੇ ਦਾ ਮੈਂ ਹੀ ਮਾਲਕ। ਉਸ ਪੈਸੇ ਉੱਤੇ 4 ਲੋਕਾਂ ਦੀ ਜਿਹੜੀ ਹੈ ਨਜ਼ਰ ਹੁੰਦੀ ਹੈ, ਅੱਖ ਹੁੰਦੀ ਹੈ। ਧਰਮ ਨਿਰਪ ਚੋਰ ਆਗ, ਧਰਮ ਨਿਰਪ ਚੋਰ ਆਗ। ਧਰਮ ਕੀ ਹੈ? ਮੰਦਰ, ਗੁਰਦੁਆਰਾ, ਕੋਈ ਚੈਰਿਟੀ, ਕੋਈ ਐਸੀ ਸੰਸਥਾ ਜਿੱਥੇ ਸਮਾਜ ਦੀ ਭਲਾਈ 'ਤੇ ਪੈਸਾ ਖਰਚਿਆ ਜਾ ਸਕਦਾ। ਕੋਈ ਸਕੂਲ ਹੈ, ਕੋਈ ਕਾਲਜ ਹੈ, ਕੋਈ ਹਸਪਤਾਲ ਹੈ, ਕੋਈ ਕਿਸੇ ਦੀ ਮਦਦ ਕਰਨ ਲਈ ਲੰਗਰ ਲਾਉਣਾ ਹੈ, ਕਿਸੇ ਨੂੰ ਰੋਟੀ ਖਵਾਉਣੀ, ਕਿਸੇ ਨੂੰ ਕੱਪੜਾ ਦੇਣਾ, ਕਿਸੇ ਨੂੰ ਵਿੱਦਿਆ ਦੇਣੀ ਹੈ, ਉਹ ਧਰਮ ਦੇ ਕੰਮ 'ਤੇ ਪੈਸਾ ਖਰਚਿਆ ਜਾ ਸਕਦਾ।
ਪੈਸੇ ਵਾਲੇ ਨੂੰ ਖਤਰਾ ਹੁੰਦਾ ਵੀ ਕਿਤੇ ਗੁਰਦੁਆਰੇ ਵਾਲੇ ਉਗਰਾਹੀ ਕਰਨ ਨਾ ਆ ਜਾਣ, ਕੋਈ ਚੈਰਿਟੀ ਵਾਲੇ ਹੀ ਨਾ ਆ ਜਾਣ, ਕੋਈ ਦਾਨ ਨਾ ਮੰਗ ਲੈਣ। ਤੋ ਇੱਕ ਤਾਂ ਪੈਸਾ ਜਿਹੜਾ ਹੈ ਉਹ ਧਰਮ 'ਤੇ ਜਾ ਸਕਦਾ, ਦੂਸਰਾ ਪੈਸੇ ਦਾ ਹੱਕਦਾਰ ਰਾਜਾ ਹੈ, ਨਿਰਪਣ ਰਾਜੇ ਨੂੰ ਕਹਿੰਦੇ। ਅੱਜ ਕੱਲ੍ਹ ਸਰਕਾਰ ਕਹਿ ਲਓ, ਗਵਰਨਮੈਂਟ ਕਹਿ ਲਓ, ਸਰਕਾਰ ਜਿਹੜੀ ਹੈ ਉਸ ਦੇ ਉੱਤੇ ਟੈਕਸ ਲਾ ਕੇ ਉਹਨੂੰ ਕਿਸੇ ਆਨੇ ਬਹਾਨੇ ਨਾਲ ਪੈਸੇ ਨੂੰ ਖਿੱਚ ਸਕਦੀ ਹੈ। ਉਹ ਕਹਿ ਸਕਦੀ ਪੈਸਾ ਕਿੱਥੋਂ ਆਇਆ, ਇਹਦਾ ਹਿਸਾਬ ਕਿਤਾਬ ਦਿਓ। ਜੇ ਉਹ ਪੈਸਾ ਇੱਕ ਨੰਬਰ ਦਾ ਸ਼ੋਅ ਕਰ ਦੇਵੇ ਠੀਕ ਹੈ, ਨਹੀਂ ਤਾਂ ਉਹ ਪੈਸਾ ਦੁਬਾਰਾ ਸਰਕਾਰ ਦੇ ਖਜ਼ਾਨੇ 'ਚ ਜਾ ਸਕਦਾ ਹੈ। ਇਸੇ ਕਰਕੇ ਲੋਕ ਪੈਸੇ ਨੂੰ ਬੜੇ ਹਿਸਾਬ ਨਾਲ ਸਰਕਾਰ ਦੀਆਂ ਨਜ਼ਰਾਂ ਤੋਂ ਬਚਾ ਕੇ ਰੱਖਦੇ। ਤੀਸਰਾ, ਪੈਸੇ ਦਾ ਹੱਕਦਾਰ, ਪੈਸੇ ਦੇ ਉੱਤੇ ਅਧਿਕਾਰ ਜਮਾਉਣ ਵਾਲਾ ਚੋਰ ਹੈ। ਧਰਮ ਤੋਂ ਬਚਾ ਲਿਆ, ਮੰਦਰ ਗੁਰਦੁਆਰੇ ਵਾਲਿਆਂ ਤੋਂ ਕਹਿ ਦਿੱਤਾ ਵੀ ਨਹੀਂ ਜੀ ਮਹਾਰਾਜ ਇੰਨਾ ਹੀ ਪ੍ਰਵਾਨ ਕਰੋ। ਕਈ ਲੱਖਾਂ ਕਰੋੜਾਂ ਪਤੀ ਇਹ ਵੀ ਦੇਖਣ ਚਾਹੁੰਦਾ ਹੈ ਵੀ ਜਿਹੜਾ ਤਾਂ ਗਰੀਬ ਆਦਮੀ ਹੁੰਦਾ ਉਹ ਤਾਂ ਕਈ ਵਾਰੀ ਦਾਨ ਖੋਲ੍ਹ ਦਿਲ ਕੇ ਖੋਲ੍ਹ ਕੇ ਦਿੰਦਾ ਵੀ ਚਲੋ ਕੋਈ ਨਹੀਂ ਗੁਰੂ ਦਾ ਹੀ ਹੈ, ਅਤੇ ਜੇ ਉਹਦੇ ਕੋਲ ਵਿਚਾਰੇ ਕੋਲ 100 ਹੁੰਦਾ ਉਹ 50 ਦੇ ਹੀ ਦਿੰਦਾ, ਕਹਿੰਦਾ ਵੀ ਗੁਰੂ ਘਰ ਕੋਈ ਲੰਗਰ ਚੱਲੇਗਾ ਮੇਰਾ ਗਰੀਬ ਦਾ ਹਿੱਸਾ ਪੈ ਜਾਵੇਗਾ। ਜਿਹੜਾ ਵੱਡਾ ਸਰਮਾਏਦਾਰ ਹੁੰਦਾ ਉਹ ਕਹਿੰਦਾ ਵੀ ਆਪਣਾ ਹਿਸਾਬ ਨਾਲ ਹੀ ਟਾਲ ਦਈਏ, ਇਹਨਾਂ 'ਤੇ ਰੋਜ਼ ਹੀ ਆ ਜਾ ਕਰਨਾ ਕਹਿੰਦੇ। ਉਹ ਫਿਰ ਜਾਣ ਬੁੱਝ ਕੇ ਥੋੜ੍ਹਾ ਜਿਹਾ ਦਿੰਦਾ ਵੀ ਬਸ ਜੀ ਬਾਬਾ ਜੀ ਮਿਹਰਬਾਨੀ, ਬਸ ਤੁਸੀਂ ਇੰਨੀ ਪ੍ਰਵਾਨ ਕਰੋ। ਅਤੇ ਉਹਦੇ ਤੋਂ ਧਰਮ ਤੋਂ ਤਾਂ ਬਚਾ ਲਿਆ। ਸਰਕਾਰ ਤੋਂ ਵੀ ਕਿਸੇ ਤਰੀਕੇ ਨਾਲ, ਅੱਜ ਕੱਲ੍ਹ ਬੜੇ ਤਰੀਕੇ ਨੇ ਟੈਕਸ ਚੋਰੀ ਦੇ, ਹੋਰ ਤਰੀਕੇ ਨੇ, ਪੈਸਾ ਬਚਾ ਲਿਆ। ਚੋਰ ਦੀ ਅੱਖ ਸਰਕਾਰ ਤੋਂ ਵੀ ਤੇਜ਼ ਹੁੰਦੀ ਹੈ। ਪਾਕਿਸਤਾਨ ਰਾਵਲਪਿੰਡੀ ਜਦੋਂ ਪਾਕਿਸਤਾਨ ਨਹੀਂ ਸੀ ਬਣਿਆ, ਕਿਸੇ ਬਜ਼ੁਰਗ ਨੇ ਮੈਨੂੰ ਗੱਲ ਸੁਣਾਈ। ਉਹ ਕਹਿੰਦੇ ਵੀ ਸੁਨਿਆਰੇ ਨੇ, ਬਹੁਤ ਵੱਡਾ ਸੁਨਿਆਰਾ ਸੀ, ਉਹਨੇ ਦੁਕਾਨ ਬਣਾਈ ਅਤੇ ਦੁਕਾਨ ਜਿਹੜੀ ਉਹਦੇ ਵਿੱਚ ਉਹਨੇ ਕੀ ਕੀਤਾ ਵੀ ਦੋਵੇਂ ਪਾਸੇ ਕੰਧਾਂ ਖੜੀਆਂ ਕਰਕੇ ਉਹ ਕੰਧ ਦੇ ਵਿੱਚ ਲੋਹੇ ਦੀ ਵੱਡੀ ਮੋਟੀ ਪਲੇਟਾਂ ਲਾਈਆਂ। ਦੀਵਾਰ, ਵੈਸੇ ਤਾਂ ਦੀਵਾਰ ਆਪਾਂ ਇੱਕੋ ਹੀ ਖੜੀ ਕਰਦੇ ਹਾਂ, ਉਹਨੇ ਦੋ ਦੀਵਾਰਾਂ ਖੜੀਆਂ ਕੀਤੀਆਂ, ਉਹਦੇ ਵਿੱਚ ਇੰਨੀ ਜਗ੍ਹਾ ਰੱਖੀ ਵੀ ਲੋਹਾ ਪਾਇਆ ਜਾਵੇ। ਜੇ ਪਹਿਲੀ ਦੀਵਾਰ ਕੱਟੇਗਾ ਬੰਦਾ ਅੱਗੇ ਲੋਹਾ ਆ ਜਾਏਗਾ, ਲੋਹੇ ਨੂੰ ਕਿਵੇਂ ਕੱਟੇਗਾ। ਉਹਨੇ ਇਸ ਤਰ੍ਹਾਂ ਦੀ ਦੀਵਾਰਾਂ ਬਣਾਈਆਂ, ਬਹੁਤ ਮਜ਼ਬੂਤ ਆਪਣੀ ਦੁਕਾਨ ਬਣਾਈ। ਪਾਕਿਸਤਾਨ ਬਣਨ ਤੋਂ ਪਹਿਲਾਂ ਜੀ, ਅੱਜ ਤੋਂ ਕੋਈ 80-90 ਸਾਲ ਦੀ, 100 ਸਾਲ ਦੀ ਗੱਲ ਹੈ, ਆਪਣੇ ਵੱਲੋਂ ਬੜਾ ਤਕੜਾ ਬੰਦੋਬਸਤ। ਅੱਗੋਂ ਚੋਰ ਵੀ ਘੱਟ ਨਹੀਂ ਹੁੰਦੇ, ਕਹਿੰਦੇ ਚੋਰਾਂ ਨੇ ਇਹੋ ਜਿਹਾ ਕੱਟਰ ਬਣਾਇਆ, ਪਹਿਲਾਂ ਉਹਨਾਂ ਨੇ ਪਾੜ ਪਾਇਆ ਕੰਧ ਵਿੱਚ, ਫਿਰ ਉਹ ਕੱਟਰ ਚਲਾ ਕੇ ਉਹ ਜਿਹੜੀ ਲੋਹੇ ਦੀ ਸੀ ਉਹ ਸਾਰੀ ਉਹ ਪਲੇਟ ਕੱਟੀ, ਕੱਟ ਕੇ ਅੰਦਰੋਂ ਲੈ ਕੇ ਸਾਰਾ ਕੁਝ ਸਾਫ਼ ਕਰਕੇ ਇੱਕ ਕੌਡੀ ਨਹੀਂ ਛੱਡ ਗਏ। ਚੋਰ ਦੀ ਅੱਖ ਸਰਕਾਰ ਤੋਂ ਵੀ ਤੇਜ਼ ਹੈ, ਬਹੁਤ ਤੇਜ਼ ਹੈ। ਕਹਿੰਦੇ ਜੇ ਉਹ ਆਪਣਾ ਉਹਨੂੰ ਆਪਣੀ ਆਈ 'ਤੇ ਆ ਜਾਵੇ ਫਿਰ ਕੁਛ ਛੱਡਦਾ ਨਹੀਂ। ਚੌਥਾ ਹੈ ਕਹਿੰਦੇ ਅੱਗ, ਅਗਨੀ, ਜੇ ਚੋਰਾਂ ਤੋਂ ਵੀ ਬਚਾ ਲਵੇ, ਚੋਰਾਂ ਨੂੰ ਵੀ ਨੇੜੇ ਨਾ ਲੱਗਣ ਦੇਵੇ ਤਾਂ ਫਿਰ ਪਏ ਪਏ ਧਨ ਨੂੰ ਅੱਗ ਲੱਗ ਜਾਂਦੀ ਹੈ। ਕਰੋੜਾਂ ਅਰਬਾਂ ਖਰਬਾਂ ਦੀ ਪ੍ਰੋਪਰਟੀ, ਲੱਖਾਂ ਕਰੋੜਾਂ ਦਾ ਸਮਾਨ ਸੜ ਕੇ ਸੁਆਹ ਹੋ ਜਾਂਦਾ, ਕੁਛ ਨਹੀਂ ਬਚਦਾ। ਤੂੰ ਧਨ ਕੇ ਭਾਗੀ ਚਾਰ ਹੈ, ਧਨ ਦੇ ਚਾਰ ਹਿੱਸੇਦਾਰ ਨੇ, ਪੈਸੇ ਦੇ ਚਾਰ ਹਿੱਸੇਦਾਰ ਨੇ, ਧਰਮ, ਚੋਰ, ਨਿਰਪ ਆਗ, ਕੋਪੇ ਤਾਂ ਪੈ ਭਰਾਤ ਤ੍ਰੈ। ਤਿੰਨ ਭਰਾ ਜਿਹੜੇ ਨੇ ਛੋਟੇ, ਉਸ ਬੰਦੇ 'ਤੇ ਗੁੱਸਾ ਕੱਢਦੇ ਨੇ। ਕਰੇ ਜੋ ਜੇਸ਼ਠ ਹੈ ਤਿਆਗ, ਜੇਸ਼ਠ ਕਹਿੰਦੇ ਨੇ ਵੱਡੇ ਨੂੰ, ਜਿਹੜੇ ਵੱਡੇ ਭਰਾ ਦਾ ਤਿਆਗ ਕਰ ਦਿੰਦੇ। ਵੱਡਾ ਕਿਹੜਾ? ਵੱਡਾ ਧਰਮ ਹੈ, ਯਾਨੀ ਜਿਹੜੇ ਧਰਮ ਨੂੰ ਦਾਨ ਨਹੀਂ ਦਿੰਦੇ, ਮੰਦਰ ਗੁਰਦੁਆਰੇ ਤੋਂ ਚੋਰੀ ਕਰਾ ਲੈਂਦੇ ਵੀ ਨਹੀਂ ਬਾਬਾ ਜੀ ਫਤਿਹ ਹੈ ਬਸ ਇੰਨੀ ਪ੍ਰਵਾਨ ਕਰ ਲਓ, ਜਿਹੜੇ ਧਰਮ 'ਤੇ ਪੈਸਾ ਨਹੀਂ ਖਰਚਦੇ ਉਹਨਾਂ ਦਾ ਫਿਰ ਚੋਰ, ਰਾਜਾ ਅਤੇ ਅੱਗ ਹਿੱਸਾ ਉਡਾ ਲੈਂਦੇ। ਕੋ ਪੈ ਤਾਂ ਪੈ ਭਰਾਤ ਤ੍ਰੈ, ਕਰੇ ਜੋ ਜੇਸ਼ਠ ਹੈ ਤਿਆਗ। ਸੋ ਇਹ ਜਿਹੜਾ ਮਾਇਆਵੀ ਧਨ ਹੈ ਇਹਨੂੰ ਚੋਰ ਲੱਗਦੇ ਆ ਸਤਿਗੁਰੂ ਜੀ ਕਹਿੰਦੇ, ਪਰ ਜਿਹੜਾ ਵਾਹਿਗੁਰੂ ਦੇ ਨਾਮ ਦਾ ਧਨ ਹੈ
ਵਾਹਿਗੁਰੂ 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 ਜਿਹਦੀ ਰਸਨਾ ਜਪ ਰਹੀ ਹੈ ਉਹਦੇ ਕੋਲ ਨਾਮ ਧਨ ਇਕੱਠਾ ਹੋ ਰਿਹਾ। ਉਸ ਨਾਮ ਧਨ ਨੂੰ, ਉਸ ਵਾਹਿਗੁਰੂ ਦੇ ਭਜਨ ਸਿਮਰਨ ਦੇ ਖਜ਼ਾਨੇ ਨੂੰ ਕੋਈ ਚੋਰ ਨਹੀਂ ਲੱਗਦਾ। ਇਸ ਲਾਗਤ ਹੈ ਨਹੀਂ ਚੋਰ, ਕੋਈ ਚੋਰ ਨਹੀਂ ਚੁਰਾ ਸਕਦਾ, ਕੋਈ ਸਰਕਾਰ ਟੈਕਸ ਨਹੀਂ ਲਾ ਸਕਦੀ, ਕੋਈ ਆਗੋ ਨੂੰ ਸਾੜ ਨਹੀਂ ਸਕਦੀ, ਹਰ ਧਨ ਐਸਾ। ਸੋ ਆਪਾਂ ਇਸ ਸੰਗਤ ਵਿੱਚ ਆ ਕੇ ਗੁਰੂ ਮਹਾਰਾਜ ਦੀ ਗੋਦ ਵਿੱਚ ਬੈਠ ਕੇ ਆਪਣੀ ਆਤਮਾ ਦੇ ਭਰੇ ਲਈ ਜਦੋਂ ਗੁਰਬਾਣੀ ਸੁਣਦੇ ਹਾਂ, ਸਤਸੰਗ ਜੀ ਇੱਕ ਮੈਂ ਹੋਰ ਬੇਨਤੀ ਕਰਾਂ, ਅੱਜ ਕੱਲ੍ਹ ਸਾਰਾ ਕੁਝ ਸਾਨੂੰ ਉੜੇ ਅੜੇ ਤੋਂ ਦੱਸਣਾ ਪੈ ਰਿਹਾ, ਕਿਉਂਕਿ ਅਸੀਂ ਆਪਣੀ ਜਿਹੜੀ ਗੁਰਬਾਣੀ ਦੀ ਲੈਣ ਹੈ ਉਹਦੇ ਤੋਂ ਕਾਫ਼ੀ ਦੂਰ ਹਾਂ। ਸਾਨੂੰ ਪਤਾ ਹੀ ਨਹੀਂ ਕਿ ਮਸਲਾ ਕੀ ਹੈ। ਜਿੰਨਾ ਚਿਰ ਮਸਲਾ ਪਤਾ ਨਾ ਹੋਵੇ ਉਹਨਾਂ ਚਿਰ ਉਹਦਾ ਸਮੱਸਿਆ ਨਹੀਂ ਅਤੇ ਸਮੱਸਿਆ ਦਾ ਸਮਾਧਾਨ ਕੀ ਕੱਢੋਗੇ। ਡਾਕਟਰ ਕੋਲ ਵੀ ਜਾਈਦਾ, ਉਹ ਪਹਿਲਾਂ 5-7 ਟੈਸਟ ਕਰਕੇ ਦੇਖਦਾ ਵੀ ਬੰਦੇ ਨੂੰ ਪ੍ਰੋਬਲਮ ਕੀ ਹੈ, ਇਹਦੀ ਬਿਮਾਰੀ ਦਾ ਕਾਰਨ ਕੀ ਹੈ। ਬਲੱਡ ਟੈਸਟ ਕਰਦਾ, ਸਿਟੀ ਸਕੈਨ ਕਰਦਾ, ਅਲਟਰਾਸਾਊਂਡ ਕਰਦਾ ਜਾਂ ਹੋਰ ਕੋਈ ਟੈਸਟ ਕਰਦਾ, ECG ਕਰਦਾ, ਫਿਰ ਉਹ ਪਤਾ ਲਾਉਂਦਾ ਵੀ ਬਿਮਾਰੀ ਕੀ ਹੈ, ਫਿਰ ਇਲਾਜ ਕਰਦਾ। ਜੇ ਬਿਮਾਰੀ ਦਾ ਪਤਾ ਨਾ ਹੋਵੇ ਉਹਦਾ ਇਲਾਜ ਕੀ ਕਰੋਗੇ। ਸਾਨੂੰ ਆਪਣੀ ਬਿਮਾਰੀ ਦਾ ਹੀ ਪਤਾ ਨਹੀਂ ਸਾਡੀ ਬਿਮਾਰੀ ਕੀ ਹੈ। ਗੁਰਬਾਣੀ ਦੇ ਹਿਸਾਬ ਨਾਲ ਜੋ ਬਿਮਾਰੀ ਹੈ, ਸਾਡੀ ਸਮੱਸਿਆ, ਪਹਿਲਾਂ ਸਾਨੂੰ ਉਹ ਪਤਾ ਹੋਵੇ, ਫਿਰ ਅਸੀਂ ਗੁਰੂ ਘਰ ਆਈਏ, ਫਿਰ ਗੁਰਬਾਣੀ ਦੀ ਸਮਝ ਆਵੇਗੀ। ਅੱਜ ਕੱਲ੍ਹ ਕਈ ਲੋਕ ਕਹਿੰਦੇ ਵੀ ਸਾਨੂੰ ਗੁਰਬਾਣੀ ਦੀ ਸਮਝ ਨਹੀਂ ਆਉਂਦੀ। ਗੁਰਬਾਣੀ ਦੀ ਸਮਝ ਨਾ ਆਉਣ ਦਾ ਕਾਰਨ ਇਹ ਹੈ ਕਿ ਸਾਡੇ ਕੋਲ ਸਮੱਸਿਆ ਹੀ ਕੋਈ ਨਹੀਂ ਜਿਹਦਾ ਸਮਾਧਾਨ ਗੁਰਬਾਣੀ ਕਰਦੀ ਹੈ। ਸਾਨੂੰ ਪਤਾ ਹੀ ਨਹੀਂ ਸਮੱਸਿਆ ਕੀ ਹੈ। ਸਮੱਸਿਆ ਤਾਂ ਹੈ ਪਰ ਪਤਾ ਨਹੀਂ। ਸਮੱਸਿਆ ਇਹ ਹੈ, ਜੰਮ ਜੰਮ ਮਰੈ ਮਰੈ ਫਿਰ ਜੰਮੈ। ਵਾਰ ਵਾਰ ਜੰਮਣਾ ਅਤੇ ਵਾਰ ਵਾਰ ਮਰਨਾ ਇਹ ਸਾਡੀ ਸਮੱਸਿਆ ਹੈ। ਸਾਡੀ ਸਮੱਸਿਆ ਦੁਖੀ ਹਾਂ ਅਸੀਂ, ਦੁੱਖ ਦੀ ਨਿਰਵਿਰਤੀ ਅਤੇ ਸੁੱਖ ਦੀ ਪ੍ਰਾਪਤੀ ਸਾਰੀ ਦੁਨੀਆ ਦਾ ਇੱਕੋ ਹੀ, ਸਾਰੇ ਇਨਸਾਨਾਂ ਦਾ, ਸਾਰੇ ਜੀਵਾਂ ਦਾ ਇੱਕੋ ਹੀ ਸਾਧ ਸੰਗਤ ਜੀ ਲਕਸ਼ ਹੈ। ਕਿਸੇ ਨੂੰ ਪੁੱਛ ਲਓ, ਭਾਈ ਤੂੰ ਸੁਖੀ ਹੋਣਾ ਚਾਹੁੰਦਾ? ਉਹ ਕਹਿੰਦਾ ਹਾਂ ਜੀ ਮੈਂ ਸੁਖੀ ਹੋਣਾ ਚਾਹੁੰਦਾ। ਕਿਸੇ ਨੂੰ ਪੁੱਛ ਲਓ ਵੀ ਤੂੰ ਦੁਖੀ ਹੋਣਾ ਚਾਹੁੰਦਾ? ਕਹਿੰਦਾ ਨਹੀਂ ਮੈਂ ਦੁਖੀ ਨਹੀਂ ਹੋਣਾ ਚਾਹੁੰਦਾ। ਦੁੱਖ ਤੋਂ ਸਾਰੇ ਬਚਣਾ ਚਾਹੁੰਦੇ ਹੈ, ਸੁੱਖ ਸਾਰੇ ਪਾਉਣਾ ਚਾਹੁੰਦੇ ਹੈ, ਪਰ ਸਾਨੂੰ ਪਤਾ ਨਹੀਂ ਵੀ ਸੁੱਖ ਮਿਲਣਾ ਕਿੱਥੋਂ ਹੈ। ਸੁੱਖ ਮਿਲਣਾ ਗੁਰੂ ਮਹਾਰਾਜ ਦੀ ਸ਼ਰਨ ਵਿੱਚੋਂ, ਗੁਰੂ ਮਹਾਰਾਜ ਦੀ ਬਾਣੀ ਵਿੱਚੋਂ। ਫਿਰ ਜਦੋਂ ਅਸੀਂ ਇਹ ਸੋਚ ਕੇ ਆਵਾਂਗੇ ਵੀ ਸਾਡੇ ਜਿਹੜੇ ਦੁੱਖ ਨੇ, ਸਾਡਾ ਜੋ ਵੱਡਾ ਦੁੱਖ ਹੈ ਉਹ ਜਨਮ ਮਰਨ ਦਾ ਦੁੱਖ ਹੈ। ਜੰਮਣ ਮਰਨ ਵੱਡਾ ਵਿਛੋੜਾ, ਬਿਰਸਾ ਜੱਗ ਸਭਾਏ। ਜੇ ਅਸੀਂ ਸਮਝ ਲਈਏ ਵੀ ਅਸੀਂ ਜਨਮ ਮਰਨ ਦੇ ਚੱਕਰ 'ਚ ਪਏ ਹੋਏ ਹਾਂ ਤਾਂ ਦੁਖੀ ਹਾਂ, ਤਾਂ ਗੁਰਬਾਣੀ ਸਾਨੂੰ ਸਮਝ ਦੇਵੇਗੀ, ਗਿਆਨ ਦੇਵੇਗੀ। ਜੇ ਸਾਨੂੰ ਇਸ ਗੱਲ ਦਾ ਪਤਾ ਨਹੀਂ ਫਿਰ ਸਾਨੂੰ ਗੁਰਬਾਣੀ ਦੀ ਸਮਝ ਨਹੀਂ ਆਉਂਦੀ। ਅੱਜ ਕੱਲ੍ਹ ਕਈ ਲੋਕ ਗੁਰਬਾਣੀ ਨੂੰ ਦੁਨਿਆਵੀ ਤੌਰ 'ਤੇ ਸਮਝਣ ਦਾ ਯਤਨ ਕਰਦੇ ਹੈ, ਪਰ ਸਾਧ ਸੰਗਤ ਜੀ ਗੁਰਬਾਣੀ ਉਸੇ ਨੂੰ ਰਸਤਾ ਦਿੰਦੀ ਹੈ ਜਿਹਨੂੰ ਆਪਣੇ ਦੁੱਖ ਦਾ ਪਤਾ ਲੱਗ ਜਾਏ ਵੀ ਮੈਂ ਦੁਖੀ ਹਾਂ ਔਰ ਦੁਖੀ ਕਿਉਂ ਹਾਂ। ਦੁਖੀ ਇਸੇ ਕਰਕੇ ਹੈ ਵੀ ਪਰਮਾਤਮਾ ਤੋਂ ਵਿਛੜ ਕੇ, ਕਿਰਤ ਕਰਮ ਕੇ ਵਿਛੜੇ, ਆਪਣੇ ਕੀਤੇ ਕਰਮਾਂ ਕਰਕੇ ਜੀਵ ਆਤਮਾ ਪਰਮਾਤਮਾ ਤੋਂ ਵਿਛੜੀ, ਟੁੱਟ ਗਈ, ਜਨਮ ਮਰਨ ਦੇ ਚੱਕਰ 'ਚ ਪੈ ਗਈ। ਹੁਣ ਗੁਰੂ ਸਾਹਿਬ ਦੀ ਸ਼ਰਨ ਵਿੱਚ ਆਏ ਹਾਂ, ਮਹਾਰਾਜ ਨੂੰ ਬੇਨਤੀ ਕਰੀਏ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿ ਸੱਚੇ ਪਾਤਸ਼ਾਹ ਸਾਨੂੰ ਆਪਣੇ ਲੜ ਲਾਓ, ਸਾਡਾ ਜਨਮ ਮਰਨ ਕੱਟੋ, ਪ੍ਰਭ ਜਨਮ ਮਰਨ ਨਿਵਾਰ ਹਾਰ ਪਰਿਓ ਦੁਆਰ। ਹੇ ਪ੍ਰਭੂ ਜੀ ਅਸੀਂ ਤੁਹਾਡੀ ਸ਼ਰਨ 'ਚ ਆਏ ਹਾਂ, ਹੇ ਗੁਰੂ ਨਾਨਕ ਸਾਹਿਬ ਜੀ ਅਸੀਂ ਤੁਹਾਡੀ ਸ਼ਰਨ 'ਚ ਆਏ ਹਾਂ, ਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ 'ਤੇ ਕਿਰਪਾ ਕਰੋ, ਸਾਨੂੰ ਆਪਣੇ ਲੜ ਲਾਓ। ਜਦੋਂ ਇਸ ਤਰ੍ਹਾਂ ਦੀ ਬੇਨਤੀ ਕਰਾਂਗੇ ਗੁਰੂ ਸਾਹਿਬ ਸਾਡੀ ਬਾਂਹ ਫੜ ਕੇ ਸਾਨੂੰ ਗੁਰਬਾਣੀ ਰਾਹੀਂ ਰਸਤਾ ਦੇਣਗੇ। ਸਾਧ ਸੰਗਤ ਜੀ ਵੇਖਿਆ ਜਾਵੇ ਜ਼ਿੰਦਗੀ 'ਚ ਹਰ ਵੇਲੇ ਦੁੱਖ ਤਾਂ ਸਾਡੇ ਕੋਲ ਹੈ, ਕੋਈ ਦਿਨ ਐਸਾ ਨਹੀਂ ਜਦੋਂ ਸਾਡੇ ਸਾਹਮਣੇ ਕੋਈ ਸਮੱਸਿਆ ਨਹੀਂ ਹੁੰਦੀ, ਕੋਈ ਪਰੇਸ਼ਾਨੀ ਨਹੀਂ ਹੁੰਦੀ, ਕੋਈ ਨਾ ਕੋਈ ਦੁੱਖ ਤਾਂ ਹਰ ਵੇਲੇ ਹੁੰਦਾ ਹੀ ਹੈ। ਪਰ ਵੱਡਾ ਦੁੱਖ ਜੰਮਣ ਮਰਨ ਦਾ ਹੈ। ਸਿਆਣਿਆਂ ਨੇ ਇੱਕ ਪ੍ਰਮਾਣ ਦਿੱਤਾ, ਉਹ ਕਹਿੰਦੇ ਜਿਵੇਂ ਕੜਾਹੀ ਨੂੰ ਚੁੱਲ੍ਹੇ 'ਤੇ ਧਰੀਦਾ ਹੈ,
ਕੜਾਹੀ ਨੂੰ ਚੁੱਲ੍ਹੇ 'ਤੇ ਧਰਨ ਵਾਸਤੇ ਦੋ ਕੁੰਡਿਆਂ ਦੀ ਲੋੜ ਪੈਂਦੀ ਹੈ। ਕੜਾਹ ਪ੍ਰਸ਼ਾਦ ਬਣਾਉਣ ਵਾਲੀ ਕੜਾਹੀ ਤੁਸੀਂ ਦੇਖੀ ਹੋਣੀ ਹੈ, ਉਹਦੇ ਦੋ ਕੁੰਡੇ ਹੁੰਦੇ। ਚੁੱਲ੍ਹੇ 'ਤੇ ਧਰਨ ਵਾਸਤੇ ਵੀ ਦੋ ਕੁੰਡੇ ਹਨ ਅਤੇ ਚੁੱਲ੍ਹੇ ਤੋਂ ਲਾਹਣ ਵਾਸਤੇ ਵੀ ਦੋ ਹੀ ਕੁੰਡੇ ਹਨ। ਉਹਨਾਂ ਕੁੰਡਿਆਂ ਤੋਂ ਫੜ ਕੇ ਥੱਲੇ ਲਾਹ ਦਿਓ, ਉਹਨਾਂ ਕੁੰਡਿਆਂ ਤੋਂ ਫੜ ਕੇ ਚੁੱਲ੍ਹੇ 'ਤੇ ਧਰ ਦਿਓ। ਚੁੱਲ੍ਹੇ 'ਤੇ ਧਰਨ ਦਾ ਮਤਲਬ ਹੈ ਵੀ ਥੱਲੇ ਅੱਗ ਬਲ ਰਹੀ ਹੈ ਅਤੇ ਕੜਾਹੀ ਦੁਖੀ ਹੋ ਰਹੀ ਹੈ, ਸੜ ਰਹੀ ਹੈ। ਚੁੱਲ੍ਹੇ ਤੋਂ ਉਤਾਰ ਦੇਣ ਦਾ ਮਤਲਬ ਹੈ ਵੀ ਕੜਾਹੀ ਨੂੰ ਸਾਹ ਆ ਗਿਆ, ਸੁੱਖ ਦਾ ਸਾਹ ਆ ਗਿਆ। ਸਾਡੇ ਜੀਵਨ ਦੀ ਕੜਾਹੀ, ਸਾਡੀ ਜ਼ਿੰਦਗੀ ਦੀ ਕੜਾਹੀ ਦੋ ਕੁੰਡਿਆਂ 'ਤੇ ਹੈ। ਇੱਕ ਕੁੰਡਾ ਜਨਮ ਦਾ ਹੈ, ਦੂਜਾ ਕੁੰਡਾ ਮਰਨ ਦਾ। ਜਦੋਂ ਇਹ ਜਨਮ ਮਰਨ ਸ਼ੁਰੂ ਹੋ ਜਾਂਦਾ ਹੈ, ਦੁੱਖਾਂ ਦੀ ਅੱਗ ਬਲਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਜਨਮ ਮਰਨ ਕੱਟਿਆ ਜਾਂਦਾ, ਦੁੱਖਾਂ ਦੀ ਅੱਗ ਤੋਂ ਬਚ ਜਾਈਦਾ। ਇਸ ਕਰਕੇ ਗੁਰੂ ਸਾਹਿਬ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਹਿੰਦੀ ਹੈ ਕਿ ਹੇ ਭਾਈ, ਪਰਮੇਸ਼ਰ ਦੀ ਸ਼ਰਨ ਪੈ ਕੇ ਅਰਦਾਸ ਕਰ, ਅਬ ਕੀ ਬਾਰ ਬਖਸ਼ ਬੰਦੇ ਕੋ, ਬਹੁਰ ਨਾ ਭੌਜਲ ਫੇਰਾ। ਕਿ ਹੇ ਵਾਹਿਗੁਰੂ, ਸਾਨੂੰ ਐਤਕੀ ਇਸੇ ਵਾਰ ਹੀ ਬਖਸ਼ ਲੈ ਕਿ ਵਾਰ ਵਾਰ ਸਾਡਾ ਇਸ ਸੰਸਾਰ ਵਿੱਚ ਆਉਣਾ ਨਾ ਹੋਵੇ, ਵਾਰ ਵਾਰ ਇਸ ਸੰਸਾਰ ਤੋਂ ਸਾਨੂੰ ਜਾਣਾ ਨਾ ਪਵੇ। ਜਿੰਨਾ ਚਿਰ ਜੰਮਦੇ ਰਹਾਂਗੇ ਔਰ ਮਰਦੇ ਰਹਾਂਗੇ, ਦੁਖੀ ਹੁੰਦੇ ਰਹਾਂਗੇ। ਦੇਖੋ ਸਾਧ ਸੰਗਤ ਜੀ, ਸਾਰੀਆਂ ਜੂਨਾਂ ਨਾਲੋਂ ਸਹੂਲਤ ਜਿਹੜੀ ਹੈ ਉਹ ਸਾਨੂੰ ਮਨੁੱਖਾ ਜਨਮ ਵਿੱਚ ਹੈ। ਜਿੰਨੇ ਬੈਨੀਫਿਟ ਸਾਨੂੰ ਇਸ ਜਨਮ 'ਚ ਮਿਲੇ ਨੇ, ਦੂਸਰੀਆਂ ਜੂਨਾਂ 'ਚ ਨਹੀਂ ਮਿਲ ਸਕਦੇ। ਭਗਤ ਕਬੀਰ ਜੀ ਦਾ ਸ਼ਬਦ ਹੈ ਰਾਗ ਗੁਜਰੀ ਦੇ ਅੰਦਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਲਗਭਗ 524 ਅੰਗ 'ਤੇ ਇਹ ਦਰਜ ਹੈ। ਉਹ ਸ਼ਬਦ ਵਿੱਚ ਮਹਾਰਾਜ ਕਬੀਰ ਜੀ ਕਹਿੰਦੇ ਹਨ, ਚਾਰ ਪਾਵ ਦੁਇ ਸਿੰਘ ਗੁੰਗ ਮੁਖ ਤਬ ਕੈਸੇ ਗੁਣ ਗਈ। ਇਹ ਬੰਦੇ, ਹੁਣ ਤਾਂ ਤੇਰੇ ਕੋਲ ਮਨੁੱਖਾ ਜਨਮ ਹੈ, ਤੇਰੇ ਕੋਲ ਖਾਣ ਵਾਸਤੇ ਖਾਣਾ ਵਧੀਆ ਹੈ, ਰਹਿਣ ਵਾਸਤੇ ਮਕਾਨ ਤੇਰੇ ਕੋਲ ਬੜੇ ਵਧੀਆ ਹਨ, ਆਉਣ ਜਾਣ ਵਾਸਤੇ ਕਾਰਾਂ ਗੱਡੀਆਂ ਤੈਨੂੰ ਮਿਲੀਆਂ ਹੋਈਆਂ ਨੇ, ਔਰ ਤੇਰੇ ਕੋਲ ਬਹੁਤ ਜ਼ਿਆਦਾ ਸਹੂਲਤਾਂ ਨੇ। ਇਸ ਟਾਈਮ ਜਿੰਨਾ ਬੰਦਾ ਸੁਖੀ ਹੈ, ਹੋਰ ਜੂਨੀਆਂ 'ਚ ਇੰਨਾ ਸੁੱਖ ਕਿਤੇ ਵੀ ਨਹੀਂ। ਨਾ ਜੰਗਲਾਂ 'ਚ ਰਹਿਣ ਵਾਲੇ ਜਾਨਵਰਾਂ ਵਾਸਤੇ ਕੋਈ ਕੋਠੀਆਂ ਪਈਆਂ ਨੇ, ਨਾ ਉਹਨਾਂ ਵਿਚਾਰਿਆਂ ਵਾਸਤੇ ਕੋਈ ਸਾਧ ਸੰਗਤ ਜੀ ਹਸਪਤਾਲ, ਡਾਕਟਰ, ਕੋਈ ਮੈਡੀਕਲ ਸਹੂਲਤ ਵੀ ਉਹਨਾਂ ਕੋਲ ਕੋਈ ਨਹੀਂ, ਔਰ ਬਾਕੀ ਕਿੰਨੀਆਂ ਕੁ ਤਕਲੀਫਾਂ ਨੇ ਆਪਾਂ ਗਿਣ ਨਹੀਂ ਸਕਦੇ। ਜਦੋਂ ਆਪਣੀਆਂ ਸਹੂਲਤਾਂ ਦੇਖੀਏ ਤਾਂ ਫਿਰ ਦੂਜੇ ਦੇ ਦੁੱਖ ਦਾ ਪਤਾ ਲੱਗੇ ਵੀ ਉਹ ਕਿੰਨੇ ਦੁਖੀ ਨੇ, ਉਹਨਾਂ ਕੋਲ ਨਹੀਂ ਹਨ। ਮਹਾਰਾਜ ਕਹਿੰਦੇ, ਚਾਰ ਪਾਵ ਤੇਰੇ ਚਾਰ ਪੈਰ ਹੋਣ, ਤੇਰੇ ਚਾਰ ਪੈਰ ਜਦੋਂ ਹੋਣਗੇ, ਚਾਰ ਪਾਵ ਦੋਏ ਸਿੰਘ, ਤੇਰੇ ਸਿਰ 'ਤੇ ਦੋ ਸਿੰਘ ਹੋਣਗੇ, ਸਿੰਘ ਬਲਦਾਂ ਦੇ ਸਿਰ 'ਤੇ। ਬਲਦ ਦੀ ਜੂਨੀ ਦਾ ਮਹਾਰਾਜ ਜ਼ਿਕਰ ਕਰ ਰਹੇ ਨੇ ਕਬੀਰ ਜੀ, ਕਿਉਂਕਿ ਕਹਿੰਦੇ ਕਬੀਰ ਜੀ ਨੇ ਇੱਕ ਸੇਠ ਨੂੰ, ਬਹੁਤ ਵੱਡੇ ਮਾਇਆਧਾਰੀ ਸੇਠ ਨੂੰ ਦੇਖਿਆ ਸੀ। 15-20 ਨੌਕਰ ਲੱਗੇ, ਕੋਈ ਉਹਦੇ ਪੱਖਾ ਚੱਲ ਰਿਹਾ ਸੀ, ਕੋਈ ਉਹਦੇ ਮੁੱਠੀ ਚਾਪੀ ਕਰ ਰਿਹਾ ਸੀ, ਕੋਈ ਉਹਨੂੰ ਜਲ ਪਾਣੀ ਛਕਾ ਰਿਹਾ ਸੀ, ਕੋਈ ਉਹਦਾ ਹਿਸਾਬ ਕਿਤਾਬ ਲਿਖ ਰਿਹਾ ਸੀ, ਕੋਈ ਉਹਦੀ ਦੁਕਾਨ ਤੋਂ ਸਮਾਨ ਵੇਚ ਰਿਹਾ ਸੀ। ਕਬੀਰ ਸਾਹਿਬ ਜੋ ਸੇਠ ਦੇ ਕੋਲ ਗਏ, ਕਹਿਣ ਲੱਗੇ, ਸੇਠ ਜੀ, ਕੁਝ ਆਪਣੀ ਆਤਮਾ ਵਾਸਤੇ ਵੀ ਕਰ ਲਓ, ਸਰੀਰ ਵਾਸਤੇ ਤਾਂ ਬੜਾ ਕੰਮ ਕਾਰ ਕਰ ਰਹੇ ਹੋ, ਬੱਚਿਆਂ ਵਾਸਤੇ ਬੜਾ ਪੈਸਾ ਜੋੜ ਰਹੇ ਹੋ, ਵੀ ਆਪਣੀ ਆਤਮਾ ਵਾਸਤੇ ਕਰ ਲਓ। ਉਹਨੇ ਆਖਿਆ, ਇਹ ਕੋਈ ਮੰਗਤਾ ਆ ਗਿਆ, ਸੰਤਾਂ ਭਗਤਾਂ ਨੂੰ ਸੇਠ ਲੋਕ ਮੰਗਤਾ ਹੀ ਸਮਝਦੇ ਆ, ਵੀ ਪੈਸੇ ਮੰਗਣ ਆਇਆ। ਉਹਨੇ ਧੱਕਾ ਮਰਵਾ ਤਾ, ਕਬੀਰ ਸਾਹਿਬ ਜੀ ਬਾਹਰ ਸੜਕ 'ਤੇ ਡਿੱਗੇ, ਥੋੜ੍ਹਾ ਜਿਹਾ ਦੰਦ 'ਤੇ ਸੱਟ ਵੀ ਵੱਜੀ, ਆਪ ਜੀ ਉੱਠ ਕੇ ਆ ਗਏ, ਭਾਣਾ ਵਰਤਿਆ, ਸੇਠ ਮਰ ਗਿਆ, ਬਲਦ ਦੀ ਜੂਨੀ 'ਚ ਪੈ ਗਿਆ। ਉਸੇ ਦੁਕਾਨ 'ਤੇ ਜਿੱਥੇ ਉਹ ਬੈਠਾ ਸੇਠ ਬਣ ਕੇ ਲੋਕਾਂ ਤੋਂ ਪੈਸੇ ਲੈਂਦਾ ਸੀ, ਦੁਕਾਨਦਾਰੀ ਕਰਦਾ ਸੀ, ਬਹੁਤ ਸ਼ਾਹੂਕਾਰਾ ਕਰਦਾ ਸੀ, ਉਸੇ ਦੁਕਾਨ ਦਾ ਮਾਲ ਢੋ ਰਿਹਾ। ਉਹਦੀਆਂ ਬੋਰੀਆਂ ਜਿਹੜੀਆਂ ਨੇ ਉਹ ਗੱਡੇ 'ਤੇ ਲੱਦ ਕੇ ਲਿਆਉਂਦਾ। ਉੱਥੇ ਕਈ ਸਾਲ ਲੰਘ ਗਏ, ਬੁੱਢਾ ਹੋ ਗਿਆ ਬਲਦ। ਇੱਕ ਦਿਨ ਉਹਦੇ ਕੋਲ ਉੱਠਿਆ ਨਾ ਗਿਆ, ਗੱਡੇ 'ਤੇ ਮਾਲ ਜ਼ਿਆਦਾ ਸੀ, ਉੱਥੇ ਡਿੱਗਾ ਜਿੱਥੇ ਕਬੀਰ ਜੀ ਡਿੱਗੇ ਸਨ ਸੜਕ 'ਤੇ। ਉਹਦੇ ਵੀ ਦੰਦ ਟੁੱਟੇ, ਉਹਨੂੰ ਵੀ ਤਕਲੀਫ ਹੋਈ, ਬਲ ਦੀ ਜੂਨੀ 'ਚ ਪਿਆ ਹੋਇਆ, ਬੈਲ ਦੀ ਜੂਨੀ ਵਿੱਚ ਪਿਆ ਹੋਇਆ, ਦੁਖੀ ਹੋ ਰਿਹਾ। ਤਾਂ ਮਹਾਰਾਜ ਉਸ ਵੇਲੇ ਸ਼ਬਦ ਉਚਾਰਨ ਕਰਦੇ ਨੇ, ਚਾਰ ਪਾਵ
ਤੇਰੇ ਚਾਰ ਪੈਰ ਹੋਣਗੇ, ਦੋਏ ਸਿੰਘ ਦੋ ਤੇਰੇ ਸਿਰ ਤੇ ਸਿੰਘ ਹੋਣਗੇ, ਗੂੰਗ ਮੁੱਖ ਮੂੰਹ ਤੋਂ ਗੂੰਗਾ ਹੋਵੇ, ਬੋਲ ਨਹੀਂ ਸਕੇਗਾ ਆਪਣੀ ਤਕਲੀਫ ਕਿਸੇ ਨੂੰ ਬੋਲ ਕੇ ਦੱਸ ਨਹੀਂ ਸਕੇਗਾ। ਚਾਰ ਪਾਵ ਦੋਏ ਸਿੰਘ ਗੂੰਗ ਮੁੱਖ ਤਬ ਕੈਸੇ ਗੁਣ ਗਈ, ਤਾਂ ਉਹਦਾ ਪਰਮਾਤਮਾ ਦੇ ਵਾਹਿਗੁਰੂ ਦੇ ਗੁਣ ਕਿਸ ਤਰ੍ਹਾਂ ਗਾਏ। ਉੱਠਦ ਬੈਠਦ ਠੇਗਾ ਪਰ ਹੈ, ਉੱਠਦੇ ਬਹਿੰਦੇ ਨੂੰ ਠੋਡਾ ਪੈਂਦਾ, ਡੰਡਾ ਪੈਂਦਾ ਬਲਦਾਂ ਦੇ, ਤੁਸੀਂ ਦੇਖਿਆ ਹੋਣਾ ਖੇਤਾਂ ਵਿੱਚ ਕੰਮ ਕਰਦਿਆਂ ਨੂੰ, ਪਿੰਡਾਂ ਦੇ ਵਿੱਚ ਜ਼ਿਮੀਦਾਰ ਨੂੰ ਡੰਡਾ ਮਾਰ ਕੇ, ਆਲ ਲਾ ਕੇ, ਸੋਟੀ ਮਾਰ ਕੇ, ਪੁਰਾਣੀ ਮਾਰ ਕੇ ਤੂੰ ਕੰਮ ਲੈਂਦੇ। ਉੱਠਦ ਬੈਠਦ ਠੇਗਾ ਪਰ ਹੈ, ਠੋਡਾ ਮਾਰਦੇ ਹੈ, ਉੱਠਦ ਬੈਠਦ ਠੇਗਾ ਪਰ ਹੈ, ਤਬ ਕਤ ਮੂੰਡ ਲੁਕਈ ਹੈ, ਉਦੋਂ ਕਿੱਥੇ ਮੂੰਹ ਲੁਕਾਏਗਾ, ਕਿੱਥੇ ਸਿਰ ਲੁਕਾਏਗਾ, ਹਰ ਬਿਨ ਬੈਲ ਬਿਰਾਨੇ ਹੋਈ ਹੈ। ਹਰੀ ਤੋਂ ਬਿਨਾਂ, ਵਾਹਿਗੁਰੂ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਬਗਾਨਿਆਂ ਦਾ ਬਲਦ ਬਣੇਗਾ, ਭਾਵ ਆਪਣੇ ਅਧੀਨ ਨਹੀਂ ਰਹੇਗਾ, ਦੂਸਰੇ ਦੇ ਅਧੀਨ ਹੋ ਜਾਏ। ਹਰ ਬਿਨ ਬੈਲ ਬਿਰਾਨੇ ਹੋਈ ਹੈ, ਫੂਟੇ ਕਾਦਨ ਟੁੱਟੇ ਨੱਕ ਕੋਦੋ ਕੋ ਪੁਸ ਖਈ ਹੈ, ਨੱਕ ਪਾੜ ਕੇ ਨੱਥ ਪਾ ਲੈਂਦੇ ਆ, ਮੋਢੇ ਦੇ ਪੰਜਾਲੀ ਧਰ ਕੇ ਆ, ਕੰਨਾਂ ਤੋੜ ਦਿੰਦੇ ਅਤੇ ਖਾਣ ਵਾਸਤੇ ਕੋਧਰੇ ਦਾ ਭੂਸਾ ਤੂੜੀ ਦਿੰਦੇ। ਹੇ ਭਾਈ, ਹੁਣ ਤੇਰੇ ਕੋਲ ਸਮਾਂ ਹੈ, ਤੂੰ ਵਾਹਿਗੁਰੂ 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 ਜਪ। ਜਦੋਂ ਅਸੀਂ ਇਸ ਤਰੀਕੇ ਨਾਲ ਆਪਣੀ ਸਮੱਸਿਆ ਨੂੰ ਲੈ ਕੇ, ਆਪਣੇ ਦੁੱਖਾਂ ਨੂੰ ਲੈ ਕੇ ਗੁਰਬਾਣੀ ਦਾ ਚਿੰਤਨ ਕਰਦੇ ਹਾਂ, ਤਾਂ ਗੁਰਬਾਣੀ 'ਚ ਸਾਨੂੰ ਰਸ ਆਉਣਾ ਸ਼ੁਰੂ ਹੁੰਦਾ ਹੈ, ਗੁਰਬਾਣੀ ਦੀ ਸਮਝ ਆਉਂਦੀ ਹੈ। ਅਤੇ ਸਾਧ ਸੰਗਤ ਜੀ, ਗੁਰਬਾਣੀ ਤਾਂ ਅਕਾਲ ਪੁਰਖ ਦਾ ਪਰਮੇਸ਼ਰ ਦਾ ਰੂਪ ਹੈ, ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨਾ ਕੋਏ। ਸਤਿਗੁਰੂ ਜੀ ਨੇ ਸਾਡੇ ਭਲੇ ਵਾਸਤੇ, ਗੁਰੂ ਨਾਨਕ ਦੇਵ ਜੀ ਨੇ ਦੇਖਿਆ ਵੀ ਦੁਨੀਆ ਜਿਹੜੀ ਹੈ ਬੜੀ ਦੁਖੀ ਹੈ, ਦੁਨੀਆ ਦੇ ਅਵਤਾਰ ਧਾਰੇ ਆ। ਭਾਈ ਗੁਰਦਾਸ ਜੀ ਲਿਖਦੇ ਨੇ, ਰੋਮ ਰੋਮ ਕੋਟ ਪਰਮੰਡ ਕੋ ਨਿਵਾਸ, ਜਾਸ ਮਾਨਸ ਅਵਤਾਰ ਧਾਰ ਦਰਸ਼ ਦਿਖਾਏ। ਜਿਸ ਪਰਮਾਤਮਾ ਦੇ ਇੱਕ ਰੋਮ ਦੇ ਵਿੱਚ ਆਪਾਂ ਆਪਣੇ ਸਰੀਰ ਦੇ ਉੱਤੇ ਦੇਖੀਏ, ਨਿੱਕੇ ਨਿੱਕੇ ਰੋਮ ਹਨ, ਆਪਣੀ ਬਾਂਹ ਦੀ ਕਲਾਈ ਦੇ ਉੱਤੇ, ਹੱਥ ਦੇ ਉੱਤੇ ਕਿੰਨੇ ਰੋਮ ਨੇ ਆਪਾਂ ਇਹ ਵੀ ਨਹੀਂ ਗਿਣ ਸਕਦੇ, ਸਾਡੇ ਸਾਰੇ ਸਰੀਰ ਦੇ ਰੋਮ ਅਸੀਂ ਨਹੀਂ ਗਿਣ ਸਕਦੇ, ਹਾਲਾਂਕਿ ਅਸੀਂ ਬਹੁਤ ਛੋਟੇ ਇਨਸਾਨ ਹਾਂ, ਸਾਡੇ ਆਪਣੇ ਸਰੀਰ ਦੇ ਰੋਮ ਸਾਥੋਂ ਨਹੀਂ ਗਿਣੇ ਜਾ ਸਕਦੇ। ਅਕਾਲ ਪੁਰਖ ਬਹੁਤ ਵੱਡਾ ਹੈ, ਉਸ ਵੱਡੇ ਪਰਮੇਸ਼ਰ ਦੇ ਰੋਮ ਕਿੰਨੇ ਹਨ ਕੋਈ ਗਿਣ ਸਕਦਾ। ਭਾਈ ਸਾਹਿਬ ਕਹਿੰਦੇ, ਜਿਸ ਅਕਾਲ ਪੁਰਖ ਦੇ ਇੱਕ ਰੋਮ ਦੇ ਵਿੱਚ ਕਰੋੜਾਂ ਬ੍ਰਹਿਮੰਡ, ਰੋਮ ਰੋਮ ਕੋਟ ਬ੍ਰਹਿਮੰਡ ਕੋ ਨਿਵਾਸ, ਜਾਸ ਮਾਨਸ ਅਵਤਾਰ ਧਾਰ ਦਰਸ਼ ਦਿਖਾਏ ਹੈ। ਉਸ ਅਕਾਲ ਪੁਰਖ ਨੇ ਸਾਡੇ ਭਲੇ ਲਈ ਸਾਨੂੰ ਦਰਸ਼ਨ ਦੇਣ ਲਈ, ਉਹ ਬਹੁਤ ਵੱਡਾ, ਇਹ ਸਮਝਣ ਵਾਲੀ ਥੋੜ੍ਹੀ ਜਿਹੀ ਗੱਲ ਹੈ, ਨੁਕਤਾ ਬੜਾ ਗੰਭੀਰ ਹੈ। ਸਾਡੀ ਨਜ਼ਰ ਜਿਹੜੀ ਛੋਟੀ ਹੈ, ਅਸੀਂ ਕਿੱਥੋਂ ਤੱਕ ਦੇਖ ਸਕਦੇ ਹਾਂ, ਵੱਧ ਤੋਂ ਵੱਧ ਇੱਕ ਕਿਲੋਮੀਟਰ ਤੱਕ ਸਾਡੀ ਨਜ਼ਰ ਜਾਏਗੀ, ਸਾਫ਼ ਦੇਖ ਲਾਂਗੇ, ਕੋਈ ਦੂਰਬੀਨ ਲਾ ਕੇ, ਕੋਈ ਚੰਗੀ ਨਜ਼ਰ ਵਾਲੀ ਐਨਕ ਲਾ ਕੇ ਹੋਰ ਜ਼ਿਆਦਾ ਦੇਖ ਲਏਗਾ, ਪਰ ਪੂਰੇ ਬ੍ਰਹਿਮੰਡ ਨੂੰ ਦੇਖ ਲੈਣਾ ਇੱਕ ਟਾਈਮ 'ਤੇ ਸਾਡੇ ਲਈ ਮੁਸ਼ਕਲ ਹੈ, ਅਸੀਂ ਨਹੀਂ ਦੇਖ ਸਕਦੇ। ਇੱਕ ਬ੍ਰਹਿਮੰਡ ਨਹੀਂ ਦੇਖਿਆ ਜਾ ਸਕਦਾ, ਕਰੋੜਾਂ ਬ੍ਰਹਿਮੰਡਾਂ ਦਾ ਮਾਲਕ ਕੈਸੇ ਦੇਖਿਆ ਜਾ ਸਕਦਾ, ਜਿਸ ਪਰਮਾਤਮਾ ਦੇ ਇੱਕ ਰੋਮ ਦੇ ਵਿੱਚ ਕਰੋੜਾਂ ਬ੍ਰਹਿਮੰਡ। ਅੱਜ ਨਾਸਾ ਵਾਲਿਆਂ ਨੇ ਰਿਸਰਚ ਕਰਕੇ, ਵਿਗਿਆਨ ਨੇ ਇਹ ਦੱਸ ਵੀ ਦਿੱਤਾ ਵੀ ਨਾ ਇਹ ਸੂਰਜ ਗਿਣੇ ਜਾ ਸਕਦੇ ਆ, ਨਾ ਚੰਦਰਮਾ ਗਿਣੇ ਜਾ ਸਕਦੇ ਆ, ਨਾ ਧਰਤੀਆਂ ਗਿਣੀਆਂ ਜਾ ਸਕਦੀਆਂ, ਕਿੰਨੇ ਕੁ ਪਸਾਰੇ ਨੇ ਗਿਣਤੀ ਨਹੀਂ ਹੋ ਸਕਦੇ। ਗੁਰਬਾਣੀ ਨੇ ਅੱਜ ਤੋਂ 500 ਸਾਲ ਪਹਿਲਾਂ ਹੀ ਸਤਿਗੁਰਾਂ ਨੇ ਦੱਸ ਦਿੱਤਾ, ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ਼ ਓੜਕ ਓੜਕ ਭਾਲ ਥੱਕੇ, ਵੇਦ ਕਹਿਣ ਇੱਕ ਬਾਤ। ਜਿਸ ਵਾਹਿਗੁਰੂ ਦੇ ਇੱਕ ਰੋਮ ਦੇ ਵਿੱਚ ਕਰੋੜਾਂ ਬ੍ਰਹਿਮੰਡ ਹਨ, ਉਹ ਪਰਮਾਤਮਾ ਨੂੰ ਅਸੀਂ ਦੇਖ ਸਕਦੇ ਹਾਂ। ਅੱਲਾ ਯਾਰ ਖਾਂ ਜੋਗੀ ਕਹਿੰਦਾ, ਇੱਕ ਨਜ਼ਰ ਸੇ ਕਿਆ ਬੁਲਬੁਲਾ, ਕੁਲ ਬਹਿਰ ਕੋ ਦੇਖੇ, ਸਾਗਰ ਕੋ ਜਾਂ ਮੰਝ ਧਾਰ ਕੋ ਜਾਂ ਲਹਿਰ ਕੋ ਦੇਖੇ। ਪਾਣੀ 'ਚ ਬੁਲਬੁਲਾ ਹੁਣੇ ਹੁਣੇ ਪੈਦਾ ਹੋਇਆ, ਉਸ ਪਾਣੀ ਦੇ ਬੁਲਬੁਲੇ ਦੀ ਨਜ਼ਰ ਕਿੱਡੀ ਕਹਿ, ਛੋਟੀ ਜਿਹੀ ਅੱਖ ਦੇ ਨਾਲ ਉਹ ਕਿਆ ਪੂਰੇ ਸਮੁੰਦਰ ਨੂੰ ਦੇਖ ਸਕਦਾ।
ਉਹ ਸਮੁੰਦਰ ਦੀ ਗਹਿਰਾਈ ਨੂੰ ਦੇਖ ਸਕਦਾ, ਸਮੁੰਦਰ ਦੀ ਉਚਾਈ ਨੂੰ ਦੇਖ ਸਕਦਾ, ਚੌੜਾਈ ਨੂੰ ਦੇਖ ਸਕਦਾ, ਲੰਬਾਈ ਨੂੰ ਦੇਖ ਸਕਦਾ? ਕਹਿੰਦੇ ਨਹੀਂ ਦੇਖ ਸਕਦਾ। ਸਾਗਰ ਕੋ ਜਾਂ ਮੰਝ ਧਾਰ ਕੋ ਜਾਂ ਲਹਿਰ ਕੋ ਦੇਖੇ, ਕੀ ਦੇਖੇਗਾ? ਉਹਦੀ ਨਜ਼ਰ ਛੋਟੀ ਹੈ, ਸਾਡੀ ਨਜ਼ਰ ਛੋਟੀ ਹੈ। ਅਸੀਂ ਬਹੁਤ ਵੱਡੇ ਪਰਮਾਤਮਾ ਨੂੰ ਨਹੀਂ ਦੇਖ ਸਕਦੇ। ਭਾਈ ਸਾਹਿਬ ਕਹਿੰਦੇ ਪਰਮਾਤਮਾ ਨੇ ਆਪ ਹੀ ਸਾਨੂੰ ਆਪਣਾ ਆਪ ਦਿਖਾਉਣ ਵਾਸਤੇ ਸਾਡੇ ਵਰਗਾ ਰੂਪ ਧਾਰਨ ਕੀਤਾ ਸੀ। ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਇਨਸਾਨੀ ਜਮ ਵਿੱਚ ਦਰਸ਼ਨ ਦਿੱਤੇ, ਉਹ ਇਨਸਾਨ ਤਾਂ ਨਹੀਂ, ਉਹ ਤਾਂ ਪਰਮੇਸ਼ਰ ਹਨ, ਅਕਾਲ ਪੁਰਖ ਹਨ। ਇਨਸਾਨੀ ਜਮ ਵਿੱਚ ਦਰਸ਼ਨ ਇਨਸਾਨਾਂ ਨੂੰ ਤਾਂ ਦਿੱਤੇ ਵੀ ਇਨਸਾਨ ਵੱਡੀ ਨਜ਼ਰ ਨਾਲ ਦੇਖ ਨਹੀਂ ਸਕਦਾ, ਨਜ਼ਰ ਛੋਟੀ ਹੈ। ਰੋਮ ਰੋਮ ਕੋਟ ਬ੍ਰਹਮੰਡ ਕੋ ਨਿਵਾਸ ਜਾਸ, ਮਾਨਸ ਅਵਤਾਰ ਧਾਰ ਦਰਸ਼ ਦਿਖਾਏ ਹੈ, ਜਾ ਕੇ ਉਹ ਓਅੰਕਾਰ ਕੇ ਆਕਾਰ ਹੈ ਨਾਨਾ ਪ੍ਰਕਾਰ, ਸ੍ਰੀ ਮੁਖ ਸ਼ਬਦ ਗੁਰ ਸਿੱਖਣ ਸੁਣਾਏ ਹੈ। ਜਿਸ ਵਾਹਿਗੁਰੂ ਦੇ ਇੱਕ ਓਅੰਕਾਰ ਦੀ ਫਿਲੋਸਫੀ ਬਹੁਤ ਵੱਡੀ ਹੈ, ਉਸ ਪਰਮਾਤਮਾ ਨੇ ਸਾਨੂੰ ਉਹ ਫਿਲੋਸਫੀ ਸਮਝਾਉਣ ਲਈ ਗੁਰੂ ਨਾਨਕ ਦਾ ਰੂਪ ਧਾਰਨ ਕੀਤਾ ਅਤੇ ਗੁਰਬਾਣੀ ਸਾਨੂੰ ਅੱਖਰਾਂ 'ਚ ਦਿੱਤੀ। ਵੈਸੇ ਗੁਰਬਾਣੀ ਅੱਖਰਾਂ 'ਚ ਨਹੀਂ ਹੈ, ਇਹ ਵੀ ਗੱਲ ਸਮਝ ਲੈਣਾ। ਆਹ ਜਿਹੜਾ ਰੂਪ ਹੈ ਨਾ ਗੁਰੂ ਮਹਾਰਾਜ ਦਾ, ਇਹ ਸਾਡੇ ਵਾਸਤੇ ਹੈ ਵੀ ਅਸੀਂ ਪੜ੍ਹ ਸਕੀਏ, ਸਮਝ ਸਕੀਏ, ਸਾਨੂੰ ਸਾਡੇ ਦਿਮਾਗ 'ਚ ਗੱਲ ਪੈ ਜਾਵੇ। ਸਾਡੇ ਵਾਸਤੇ ਇਹ ਵਸੀਲਾ ਕੀਤਾ ਗੁਰੂ ਸਾਹਿਬ ਨੇ। ਵੈਸੇ ਇਹ ਬਾਣੀ ਜਿਹੜੀ ਹੈ ਨਿਰੰਕਾਰ ਹੈ, ਆਕਾਰ ਕੋਈ ਨਹੀਂ, ਵਾਹ ਵਾਹ ਬਾਣੀ ਨਿਰੰਕਾਰ ਹੈ। ਸਾਡੇ ਵਾਸਤੇ ਗੁਰੂ ਸਾਹਿਬ ਜੀ ਨੇ 10 ਜਾਮੇ ਧਾਰਨ ਕੀਤੇ, ਸਾਡੇ ਵਾਸਤੇ ਗੁਰੂ ਗ੍ਰੰਥ ਸਾਹਿਬ ਲਿਖਤ ਰੂਪ 'ਚ ਲਿਆਂਦਾ, ਇਹ ਅੱਖਰ ਲਿਖੇ ਹਨ ਤਾਂ ਕਿ ਸਾਡਾ ਸਾਨੂੰ ਸਮਝ ਆ ਸਕੇ। ਜਿਵੇਂ ਛੋਟੇ ਬੱਚੇ ਨੂੰ ਟੀਚਰ ਸਮਝਦਾ ਵੀ ਇਹਨੂੰ ਪੜ੍ਹਾਉਣ ਵਾਸਤੇ ਇਹਨੂੰ ਕਿਹੜਾ ਤਰੀਕਾ ਹੈ, ਏ ਫਾਰ ਐਪਲ, ਬੀ ਫਾਰ ਬੈਟ, ਊੜਾ ਊਠ, ਐੜਾ ਅੱਖ, ਈੜੀਏਟ, ਇੱਦਾਂ ਕਹਿ ਕੇ ਉਹ ਸਮਝਾਉਂਦਾ। ਗੁਰੂ ਸਾਹਿਬ ਨੇ ਸਾਨੂੰ ਸਾਡੇ ਲੈਵਲ 'ਤੇ ਸਮਝਾਉਣ ਲਈ ਸਾਡੇ ਵਰਗਾ ਰੂਪ ਧਾਰਨ ਕੀਤਾ, ਸਾਡੇ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਹ ਰੂਪ ਸਾਨੂੰ ਦਿੱਤਾ। ਵੈਸੇ ਬਾਣੀ ਨਿਰੰਕਾਰ ਹੈ, ਵਾਹ ਵਾਹ ਬਾਣੀ ਨਿਰੰਕਾਰ। ਜਦੋਂ ਕੋਈ ਬਾਣੀ 'ਚ ਚਲਾ ਜਾਂਦਾ, ਸੁਰਤੀ ਚਲੀ ਜਾਂਦੀ, ਫਿਰ ਇਹ ਅੱਗੇ ਨਿਰੰਕਾਰ 'ਚ ਲੈ ਜਾਂਦੀ, ਫਿਰ ਆਕਾਰ ਨਹੀਂ ਦਿਸਦਾ। ਇਹ ਅੱਖਰ ਖਿਰ ਜਾਏਗੇ, ਉਹ ਅੱਖਰ ਇਨ ਮੈਂ ਨਾ ਹੈ, ਉਹ ਫਿਰ ਪਰਮਾਤਮਾ ਜਿਹੜਾ ਨਾ ਖਰਨ ਵਾਲਾ, ਉਹ ਅੱਖਰਾਂ ਤੋਂ ਪਰੇ ਪਰਮਾਤਮਾ, ਉਹਦਾ ਗਿਆਨ ਹੁੰਦਾ। ਸੋ ਸਾਧ ਸੰਗਤ ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਆਪ ਜੀ ਦੇ ਦਰਸ਼ਨ ਕੀਤੇ ਹਨ, ਗੁਰੂ ਪਿਆਰਿਆਂ ਨੇ ਉਪਰਾਲਾ ਕੀਤਾ, ਨੌਜਵਾਨਾਂ ਵੀਰਾਂ ਨੇ, ਔਰ ਗੁਰਦੁਆਰਾ ਸਾਹਿਬ ਜੀ ਦੀ ਪ੍ਰਬੰਧਕ ਕਮੇਟੀ ਦਾ ਹੁਕਮ ਹੋਇਆ, ਕੁਝ ਸਮਾਂ ਆਪ ਜੀ ਦੇ ਦਰਸ਼ਨ ਕੀਤੇ। ਬਹੁਤ ਹੀ ਸਤਿਕਾਰਯੋਗ ਖਾਲਸਾ ਭਾਈ ਹਰਚਰਨ ਸਿੰਘ ਜੀ, ਸਾਡੇ ਵੀਰ ਜੀ, ਉਹ ਵੀ ਇੱਥੇ ਬੜੀ ਕਿਰਪਾ ਕਰ ਰਹੇ ਨੇ, ਹੋਰ ਸੰਗਤਾਂ ਸੁਨਿਆਲ ਕਰ ਰਹੀਆਂ ਨੇ। ਅਰਦਾਸ, ਆਪ ਜੀ ਦੇ ਸੇਵਾ ਕਰਦਿਆਂ ਹੋਇਆਂ, ਬਚਨ ਬਿਲਾਸ ਕਰਦਿਆਂ ਰਸਨਾ ਤੋਂ ਕੋਈ ਵੱਧ ਘੱਟ ਅੱਖਰ ਨਿਕਲ ਗਏ ਹੋਣ, ਖਿਮਾ ਦਾ ਜਾਚਕ ਹੈ। ਅਰਦਾਸ ਕਰ ਨਹੀਂ ਸਕੇ ਪਾਤਸ਼ਾਹ, ਆਪਣੀ ਸੇਵਾ ਸਲਾਹ ਆਪ ਹੀ ਕਰਾਉਂਦੇ ਰਹਿਣ। ਫੁੱਲਾਂ ਚੁੱਕਾਂ ਦੀ ਖਿਮਾ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।